ਤਰੀ ਸੋ ਜੋ ਕਰਮਾ ਕਾ ਸੂਰ ਪੁੰਨ ਦਾਨ ਕਾ ਕਰੈ ਸਰੀਰ ਖੇਤ ਪਚਾਣੇ ਬੀਜੈ ਦਾਨ ਸੋ ਖਤਰੀ ਦਰਗਾ ਪਰਵਾਨ ਲਬ ਲੋਭ ਜੇ ਕੂੜ ਕਮਾਵੇ ਆਪਣਾ ਕੀਤਾ ਆਪੇ ਪਾਵੇ ਤਨ ਨ ਤਪਾਏ ਤਨੂਰ ਜਿਉ ਬਲਨ ਹੱਡ ਨ ਬਾਲ ਸਿਰ ਪੈਰੀ ਕਿਆ ਫੇੜਿਆ ਅੰਦਰ ਪਿਰੀ ਸੰਭਾਲ ਸਬਨੀ ਘਟੀ ਸ਼ਹਿਵਸੈ ਸ਼ਹਿ ਬਿਨ ਘਟਨਾ ਕੋਏ ਨਾਨਕ ਤੇ ਸੁਹਾਗ ਨੀ ਜਿਨਾ ਗੁਰਮੁਖ ਪ੍ਰਗਟ ਹੋਏ ਜਾ ਤਉ ਪ੍ਰੇਮ ਖੇਲਨ ਕਾ ਚਾਓ ਸਿਰ ਤਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਨ ਨਾ ਕੀਜੈ ਨਾਲ ਕਿਰਣ ਦੋਸਤੀ ਕੂੜਾ ਕੂੜੀ ਪਾਏ ਮਰਨ ਨ ਜਾਪੈ ਮੂਲਿਆ ਆਵੈ ਕਿਤੇ 타ਇ ਗਿਆਨਹੀਨੰ ਅਗਿਆਨ ਪੂਜਾ ਅੰਧ ਵਰਤਾਵਾ ਪਉ ਦੂਜਾ ਗੁਰਬਿਨ ਗਿਆਨ ਧਰਮ ਬਿਨ ਧਿਆਨ ਸਚ ਬਿਨ ਸਾਖੀ ਮੂਲੋ ਨਾ ਬਾਕੀ ਮਨੁ ਕੱਲੈ ਉੱਠੀ ਚੱਲੈ ਸਾਧਨਹੀਂ 에ਵੇਹੀ ਗੱਲੈ RAM ਝੁਰੈ ਦਲ ਮਿਲਵੈ ਅੰਤਰਬਲ ਅਧਿਕਾਰ ਬੰਤਰ ਕੀ ਸੈਨਾ ਸੇਵੀ ਐ ਮਨ ਤਨ ਜੁਝ ਅਪਾਰ सीता ले गया दशिरो लक्ष्मण मूसराप नानक करता करण हार कर वेखै थाप उथाप मन में ਝੂਰੇ राम चंद सीता लक्ष्मण जोग हनुमान तर आराध्यआ आया कर संयोग भूला दैत ना समझई ਤਿੰਨ ਪ੍ਰਭ ਕੀ ਏ ਕਾਮ ਨਾਨਕ ਵੇ ਪਰਵਾਸੋ ਕਿਰਤਨਾ ਮਿਟਈ RAM ਲਾਹੌਰ ਸ਼ਹਿਰ ਜਹਿਰ ਕਹਿਰ ਸਵਾ ਪਹਿਰ ਮਹਿਲਾ ਤੀਜਾ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ ਮਹਿਲਾ ਪਹਿਲਾ ਉਦੋ ਸਾਹਿ ਕਿਆ ਨਿਸ਼ਾਨੀ ਟੋਟ ਨਾ ਆਵੇ ਅੰਨੀ ਉਦੋਸੀ ਕਰੇ ਹੀ ਵੁੱਠੀ ਕੁੜਈ ਰੰਨੀ ਧੰਮੀ ਸੱਤੀ ਰੰਨੀ ਕਰੇ ਸਿਆਪਾ ਰੋਮਨ ਕੂੜੀ ਕੰਮੀ ਜੋ ਲੇਵੈ ਸੋ ਦੇਵੈ ਨਹੀਂ ਖੱਟੇ ਦਮ ਸਹੰਮੀ ਪੱਬਰ ਤੂੰ ਹਰੀਆਵਲਾ ਕਮਲਾ ਕੰਚਨਮਨ ਕਾਇ ਦੋਖੜੈ ਸੜਿਓਹੀਂ ਕਾਲੀ ਹੋਯਾ ਦੇਖਰੀ ਨਾਨਕ ਮੈਂ ਤਨ ਭੰਗ ਜਾਣਾ ਪਾਨੀ ਨਾ ਲਹਾ ਜੈਸੇ ਤੀ ਮੇਰਾ ਸੰਗ ਜਿਤ ਡਿਠੈ ਤਨ ਪਰ ਫੁੜੈ ਚੜੈ ਚਵਗਨ ਮੰਨ ਰਜ ਨ ਕੋਈ ਜੀਵਿਆ ਪਹੁੰਚ ਨ ਚਲਿਆ ਕੋਈ ਗਿਆਨੀ ਜੀਵੇ ਸਦਾ ਸਦਾ ਸੁਰਤੀ ਹੀ ਪਤ ਹੋਏ ਸਰਫੈ ਸਰਫੈ ਸਦਾ ਸਦਾ ਐਵੇਂ ਗਈ ਬਿਹਾਏ ਨਾਨਕ ਕਿਸ ਨੂੰ ਆਖੀਐ ਵਿਣ ਪੁੱਛਿਆ ਹੀ ਲੈ ਜਾਏ ਦੋਸ਼ ਨਾ ਦਿਓ ਰਾਏ ਨੂੰ ਮਤ ਚੱਲੇ ਜਾਂ ਬੁੱਢਾ ਖੋਵੇ ਗੱਲਾਂ ਕਰੇ ਕਨੇਰੀਆਂ ਤਾਂ ਅਨਹੇ ਪਮਨਾ ਖਾਤੀ ਟੋਵੈ ਪੂਰੇ ਕਾ ਕੀਆ ਸਭ ਕਿਛ ਪੂਰਾ ਘਟ ਵੱਧ ਕਿਛ ਨਹੀਂ ਨਾਨਕ ਗੁਰਮੁਖ ਐਸਾ ਜਾਣੈ ਪੂਰੇ ਮਾਹੇ ਸਮਾਹੀ ਸਲੋਕ ਮਹਿਲਾ ਤੀਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਅਭਿਆਗਤ ਇਨਾਂ ਆਖੀਆਂ ਜਿਨ ਕੈ ਮਨ ਮੈ ਭਰਮ ਤਿਨ ਕੈ ਦਿੱਤੇ ਨਾਨਕਾ ਤੇਹੋ ਜਿਹਾ ਧਰਮ ਅਪੈ ਨਿਰੰਜਨ ਪਰਮ ਪਦ ਤਾਕਾ ਭੀਖਖ ਹੋਏ ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਏ ਹੋਵਾ ਪੰਡਿਤ ਜੋਤ ਕੀ ਵੇਦ ਪੜਾ ਮੁਖ ਚਾਰ ਨਮਾ ਖੰਡਾਂ ਵਿੱਚ ਜਾਣੀਆਂ ਆਪਣੇ ਚੱਜ ਵਿਚਾਰ ਬ੍ਰਹਮਨ ਕੈਲੀ ਘਾਤ ਕੰਜਕਾਂ ਅਣਚਾਰੀ ਕਾਤਾਨ ਫਿਟਕ ਫਿਟਕਾ ਕੋੜ ਬਦੀਆਂ ਸਦਾ ਸਦਾ ਅਭਿਮਾਨ ਪਾਹੇ ਇਤੇ ਜਾਹੇ ਵੀਸਰ ਨਾਨਕਾ ਇੱਕ ਨਾਮ ਸਭ ਬੁੱਧੀ ਜਾਲੀਏ ਇਕ ਰਹਿ ਤਤ ਗਿਆਨ ਮਾਥੇ ਜੋ ਧੁਰ ਲਿਖਿਆ ਸੁਮੇਟ ਨਾ ਸਕੈ ਕੋਏ ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੁਝੈ ਜਿਸਨੂੰ ਨਦਰ ਹੋਏ ਜਿਨਨੀ ਨਾਮ ਵਿਸਾਰਿਆ ਕੂੜੈ ਲਾਲਚ ਲੱਗ ਧੰਦਾ ਮਾਇਆ ਮੋਹਣੀ ਅੰਤਰ ਤਿਸ਼ਨਾ ਅਗ ਜਿੰਨਾ ਵੇਲਨਾ ਤੁੰਬੜੀ ਮਾਇਆ ਠੱਗੇ ਠੱਗ ਮਨ ਮੁਖ ਬੰਨ ਚਲਾਈਐ ਨਾ ਮਿਲਹੀ ਵਗ ਸੱਗ ਆਪ ਭੁਲਾਏ ਭੁੱਲੀਐ ਆਪੇ ਮੇਲ ਮਿਲਾਏ ਨਾਨਕ ਗੁਰਮੁਖ ਛੁੱਟੀ ਐ ਜੇ ਚੱਲੈ ਸਤਗੁਰ ਭਾਏ ਸਾਲਾਹੀ ਸਲਾਹਣਾ ਪੀ ਸੱਚਾ ਸਲਾਹ ਨਾਨਕ ਸੱਚਾ ਏਕਦਰ ਬੀਭਾ ਪਰ ਹਰ ਆਹ ਨਾਨਕ ਜਹਾਂ ਜਾਂ ਮੈਂ ਫਿਰਾਂ ਤਹ ਤਾ ਸੱਚਾ ਸੋਏ ਜਾਂ ਦੇਖਾਂ ਤਾਂ ਇੱਕ ਹੈ ਗੁਰਮੁਖ ਪ੍ਰਗਟ ਹੋਏ ਦੁਖ ਵਿਸਾਰਨ ਸ਼ਬਦ ਹੈ ਜੇ ਮਨ ਵਸਾਏ ਕੋਏ ਗੁਰ ਕਿਰਪਾ ਤੇ ਮਨ ਵਸੇ ਕਰਮ ਪ੍ਰਾਪਤ ਹੋਏ ਨਨਕ ਹਉ ਹਉ ਕਰਤੇ ਖਪਮੁਏ ਖੂਹਨ ਲਖ ਅਸੰਖ ਸਤਗੁਰ ਮਿਲੇ ਸੋ ਉਬਰੇ ਸਾਚੈ ਸ਼ਬਦ ਅਲੰਖ ਜਿਨਾ ਸਤਗੁਰ ਇਕਮਨ ਸੇਵਿਆ ਤਿਨ ਜਨ ਲਾਗੋਂ ਪਾਏ ਗੁਰ ਸ਼ਬਦੀ ਹਰ ਮਨ ਵਸੈ ਮਾਇਆ ਕੀ ਭੁਖ ਜਾਏ ਸੇ ਜਨ ਨਿਰਮਲ ਉਜਲੇ جے ਗੁਰਮੁਖ ਨਾਮ ਸਮਾਏ ਨਾਨਕ ਹੋਰ ਪਤਸ਼ਾਈਆਂ ਕੂੜੀਆਂ ਨਾਮ ਰਤੇ ਪਾਤਸ਼ਾਹ ਜੋ ਪੁਰਖੈ ਕਰ ਭਗਤੀ ਨਾਰਖੈ ਅਤ ਲੋਚੈ ਭਗਤੀ ਪਾਏ ਬਹੁ ਰਸ ਸਾਲ ਨੇ ਸਵਾਰਦੀ ਖਟ ਰਸ ਮੀਠੇ ਪਾਏ ਤਿਉ ਬਾਣੀ ਭਗਤ ਸੁਨਾ ਹੁੰਦੇ ਹਰ ਨਾਮੈ ਚਿਤ ਲਾਏ मन तन धन आगे राखिया सिर वेचिया गुर आगे जाए पै भगती भगत लोच दे प्रभ लोचा पूर मिलाए हर प्रभ वे परवाह है कित खाद तिपताए सतगुर कै पाने जो चल तिपतासै हर गुण गाए धन धन कलयुग नानका جے چل لے ਸਤਗੁਰ ਭਾਏ ਸਤਗੁਰੂ ਨਾ ਸੇਵਿਓ ਸ਼ਬਦ ਨਾ ਰਖਿਓ ਉਰਤਾਰ ਤਿਗਤ ਨਾ ਕਾ ਜੀਵਿਆ ਕਿਤ ਆਏ ਸੰਸਾਰ ਗੁਰਮਤੀ ਭਉ ਮਨ ਪਾਵੈ ਤਾਂ ਹਰ ਰਸ ਲੱਗੈ ਪਿਆਰ ਨਾ ਮਿਲੈ ਤੁਰ ਲਿਖਿਆ ਜਨ ਨਾਨਕ ਪਾਰ ਉਤਾਰ ਮਾਇਆ ਮੋ ਜਗ ਭਰਮਿਆ ਅਰਮੁਤ ਸੇ ਖਬਰ ਨਾ ਹੋਏ ਕਾਮ ਕ੍ਰੋਧ ਮਨ ਹਿਰ ਲਿਆ ਮਨ ਮੁਖ ਅੰਧਾ ਲੋਏ ਗਿਆਨ ਖੜਗ ਪੰਜ ਦੂਤ ਸੰਘਾਰੇ ਗੁਰਮਤ ਜਾਗੈ ਸੋਏ ਨਾਮ ਰਤਨ ਪਰਗਾਸਿਆ ਮੰਤਨ ਨਿਰਮਲ ਹੋਏ ਨਾਮਹੀਨ ਨਕਟੇ ਫਿਰੈ ਬਿਨ ਨਾਮ ਬਹਿਰ ਹੋਏ ਨਾਨਕ ਜੋ ਧੁਰ ਕਰਤਾ ਲਿਖਿਆ ਸੁਮੇਟ ਨਾ ਸਕੈ ਕੋਇ ਗੁਰਮੁਖਾਂ ਹਰ ਧਨ ਖਟਿਆ ਗੁਰ ਕੈ ਸ਼ਬਦ ਵਿਚਾਰ ਨਾਮ ਪਦਾਰਥ ਪਾਇਆ ਅਟੁੱਟ ਭਰੇ ਪੰਡਾਰ ਹਰ ਗੁਣ ਬਾਣੀ ਉਚਰੈ ਅੰਤ ਨ ਪਾਰ ਆਵਾਰ ਨਾਨਕ ਸਭ ਕਾਰਨ ਕਰਤਾ ਕਰੈ ਵੇਖੈ ਸਿਰਜਣਹਾਰ ਗੁਰਮੁਖ ਅੰਤਰ ਸਹਿਜ ਹੈ ਮਨ ਚੜਿਆ ਦਸਵੇਂ ਆਕਾਸ਼ ਤਿੱਥੈ ਉੰਘ ਨ ਭੁਖ ਹੈ ਔਰ ਅੰਮ੍ਰਿਤ ਨਾਮ ਸੁਖਵਾਸ ਨਾਨਕ ਦੁਖ ਸੁਖ ਵਿਆਪਤ ਨਹੀਂ ਜਿੱਥੈ ਆਤਮ ਰਾਮ ਪ੍ਰਗਾਸ ਕਾਮ ਕ੍ਰੋਧ ਕਾ ਚੋਲੜਾ ਸਭ ਗਲ ਆਏ ਪਾਏ ਇਕ ਉਪਜੈ ਇਕ ਬਿਨ ਸਜਾਹੇ ਹੁਕਮੇ ਆਵੈ ਜਾਏ ਜੰਮ ਮਰਨ ਚੁਕਈ ਰੰਗ ਲੱਗਾ ਦੂਜੈ ਭਾਏ ਬੰਧਨ ਬੰਦ ਪਵਾਈਆਂ ਕਰਨਾ ਕਛੂ ਨਾ ਜਾਏ ਜਿਨ ਕੋ ਕਿਰਪਾ ਧਾਰਿ ਅਨ ਤਿਨਾਂ ਸਤਗੁਰ ਮਿਲਿਆ ਆਏ ਸਤਗੁਰ ਮਿਲੇ ਉਲਟੀ ਭਈ ਮਰ ਜੀਵਿਆ ਸਹਿਜ ਸੁਭਾਏ ਨਾਨਕ ਭਗਤੀ ਰਤਿਆ ਹਰ ਹਰ ਨਾਮ ਸਮਾਏ ਮਨ ਮੁਖ ਚੰਚਲ ਮਤ ਹੈ ਅੰਤਰ ਬਹੁਤ ਚਤੁਰਾਈ ਕੀਤਾ ਕਰਤਿਆ ਬਿਰਥਾ ਗਿਆ ਇਕ ਤਿਲ ਥਾਏ ਨਾ ਪਾਈ ਪੁੰਨ ਦਾਨ ਜੋ ਬੀਜ ਦੇ ਸਭ ਧਰਮ ਰਾਏ ਕਹਿ ਜਾਈ ਬਿਨ ਸਤ ਗੁਰੂ ਜਮ ਕਾਲ ਨਾ ਛੋੜਈ ਦੂਜੈ ਭਾਏ ਖੁਵਾਈ ਜੋ ਬਨ ਜਾਂਦਾ ਨਦਰ ਨਾ ਆਵਈ ਜਰ ਪਹੁੰਚੇ ਮਰ ਜਾਈ ਪੁੱਤ ਕਲਤ ਮੋਹਿਤ ਹੈ ਅੰਤ ਬੇਲੀ ਕੋ ਨਾ ਸਖਾਈ ਸਤ ਗੁਰ ਸੇਵੇ ਸੋ ਸੁਖ ਪਾਏ ਨਾਮ ਵਸੇ ਮਨ ਆਈ ਨਾਨਕ ਸੇ ਵੱਡੇ ਵੱਡ ਭਾਗੀ ਜੇ ਗੁਰਮੁਖ ਨਾਮ ਸਮਾਈ ਮਨਮੁਖ ਨਾਮ ਨਾ ਚੇਤਨੀ ਬਿਨ ਨਾਮੈ ਦੁਖ ਰੋਏ ਆਤਮਾ RAM ਨਾ ਪੂਜਨੀ ਦੂਜਾ ਕਿਉ ਸੁਖ ਹੋਏ ਹਮੇ ਅੰਤਰ ਮੈਲ ਹੈ ਸ਼ਬਦ ਨਾ ਕਾਢੈ ਤੋਏ ਨਾਨਕ ਬਿਨ ਨਾਮੈ ਮੈ ਲਿਆ ਮੂਏ ਜਨਮ ਪਦਾਰਥ ਕੋਏ ਮਨ ਮੁਖ ਬੋਲੇ ਅੰਧੁਲੇ ਤਿਸਮੈ ਅਗਨੀ ਕਾ ਵਾਸ ਬਾਣੀ ਸੁਰਤ ਨਾ 부ਝਨੀ ਸ਼ਬਦ ਨ ਕਰੇ ਪ੍ਰਗਾਸ ਉਹਨਾ ਆਪਣੀ ਅੰਦਰ ਸੁਧ ਨਹੀਂ ਗੁਰਬਚਨ ਨਾ ਕਰੇ ਵਿਸਾਸ ਗਿਆਨੀਆਂ ਅੰਦਰ ਗੁਰ ਸ਼ਬਦ ਹੈ ਨਿਤ ਹਰਿ ਲਿਵ ਸਦਾ ਵਿਗਾਸ ਹਰ ਗਿਆਨੀਆਂ ਕੀ ਰੱਖਦਾ ਹਉ ਸਦ ਬਲਿਹਾਰੀ ਤਾਸ ਗੁਰਮੁਖ ਜੋ ਕਰ ਸੇਮਦੇ ਜਨ ਨਾਨਕ ਤਾਕਾ ਦਾਸ ਮਾਇਆ ਪੁਯੰਗਮ ਸਰਪ ਹੈ ਜਾਗ ਘੇਰਿਆ ਬਿਖ ਮਾਇ ਬਿਕਾ ਮਾਰਨ ਹਰਨਾਮ ਹੈ ਗੁਰ ਗਰੜੁ ਸ਼ਬਦ ਮੁਖ ਪਾਏ ਜਿਨ ਕੋ ਪੂਰਬ ਲਿਖਿਆ ਤਿਨ ਸਤਗੁਰ ਮਿਲਿਆ ਆਏ ਮਿਲ ਸਤਗੁਰ ਨਿਰਮਲ ਹੋਇਆ ਬਿਖੋ ਮੈਂ ਗਿਆ ਬਿਲਾਏ ਗੁਰਮੁਖਾਂ ਕੇ ਮੁਖ ਉਜਲੇ ਹਰ ਦਰਗਾ ਸ਼ੋਭਾ ਪਾਏ ਜਨ ਨਾਨਕ ਸਦਾ ਕੁਰਬਾਨ ਤਿਨ ਜੋ ਚਾਲੇ ਸਤਗੁਰ ਭਾਏ ਸਤਗੁਰ ਪੁਰਖ ਨਿਰਵੈਰ ਹੈ ਨਿਤਹਿਰਦੇ ਹਰਿ ਲੇਵਲ ਆਏ ਨਿਰਵੈਰੇ ਨਾਲ ਵੈਰ ਰਚਾਇੰਦਾ ਆਪਣੇ ਘਰ ਲੋਕੀ ਲਾਏ ਅੰਤਰ ਕ੍ਰੋਧ ਅਹੰਕਾਰ ਹੈ ਅਨ ਦਿਨ ਜਲੇ ਸਦਾ ਦੁਖ ਪਾਏ ਕੂੜ ਬੋਲ ਬੋਲ ਨਿਤ ਭੌਂਕ ਦੇ ਬਿਖ ਖਾਧੇ ਦੂਜੈ ਪਾਏ ਬਿਖ ਮਾਇਆ ਕਾਰਨ ਭਰਮ ਦੇ ਫਿਰ ਘਰ ਘਰ ਪਤ ਗਵਾਏ ਬੇਸੁਆ ਕੇਰੇ ਪੂਤ ਜਿਉ ਪਿਤਾ ਨਾਮ ਤਿਸ ਜਾਏ ਹਰ ਹਰ ਨਾਮ ਨ ਚਿਤਨੀ ਕਰਤੈ ਆਪ ਖਵਾਏ ਹਰ ਗੁਰਮੁਖ ਕਿਰਪਾ ਧਾਰਿ ਅਨ ਜਨ ਵਿਛੜੇ ਆਪ ਮਿਲਾਏ ਜਨ ਨਾਨਕ ਤਿਸ ਬਲਿਹਾਰਣੇ ਜੋ ਸਤਗੁਰ ਲਾਗੇ ਪਾਏ ਨਾਮ ਲਗੇ ਸੇ ਉਬਰੇ ਬਿਨ ਨਾਮੇ ਜੰਪੁਰ ਜਾਏ ਨਾਨਕ बिन नामे सुख नहीं आए गए पछुताहे चिंता धावत रह गए तामन पया आनंद गुर प्रसादी बुझी है सा धन सुति जिनको पूर्व लिखया तिन्ह भेटया गोविंद नानक सहजे मिल रहे हर पाया परमानंद सतगुर सेवन अपना ਗੁਰ ਸ਼ਬਦੀ ਵਿਚਾਰ ਸਤਿਗੁਰ ਕਾ ਭਾਣਾ ਮੰਨ ਲੈਨ ਹਰ ਨਾਮ ਰੱਖੇ ਉਰ ਧਾਰ ਐਟੇ ਓਟੇ ਮੰਨਿਐਨ ਹਰ ਨਾਮ ਲੱਗੇ ਵਾਪਾਰ ਗੁਰਮੁਖ ਸ਼ਬਦ ਸਿੰਝਾਪ ਦੇ ਤਿਤ ਸਾਚੈ ਦਰਬਾਰ ਸੱਚਾ ਸੌਦਾ ਖਰਸਤ ਸੱਚ ਅੰਤਰ ਪਿਰਮ ਪਿਆਰ ਜਮਕਾਲ ਨੇੜ ਨ ਆਵਈ ਆਪ ਬਖਸ਼ੇ ਕਰਤਾਰ ਨਾਨਕ ਨਾਮ ਰਤੇ ਸੇ ਤਨਮੰਤ ਹੈਨ ਨਿਰਧਨ ਹੋਰ ਸੰਸਾਰ ਜਨ ਕੀ ਟੇਕ ਹਰ ਨਾਮ ਹਰ ਬਿਨ ਨਾਮੇ ਠਵਰਨਾ ਠਾਉ ਗੁਰਮਤੀ ਨਾਉ ਮਨ ਵਸੈ ਸਹਿਜੇ ਸਹਿਜ ਸਮਾਉ ਵਡ ਭਾ ਕੀ ਨਾਮ ਧਿਆਇਆ ਅਹ ਨਿਸ ਲਾਗਾ ਭਾਉ ਜਨ ਨਾਨਕ ਮੰਗੈ ਧੂੜ ਤਿੰਨ ਹਉ ਸਦ ਕੁਰਬਾਨ ਜਾਉ ਲਖ 84 ਮੇਦਨੀ ਤਿਸ਼ਨਾ ਜਲਤੀ ਕਰੇ ਪੁਕਾਰ ਇਹ ਮੋ ਮਾਇਆ ਸਭ पसरिया ਨਾਲ ਚੱਲੈਨ ਅੰਤਿਵਾਰ ਬਿਨ ਹਰਿ ਸ਼ਾਂਤ ਨ ਆਵਈ ਕਿਸ ਆਗੈ ਕਰੀ ਪੁਕਾਰ ਵਡਭਾਗੀ ਸਤਗੁਰ ਪਾਇਆ ਬੁਝਿਆ ਬ੍ਰਹਮ ਵਿਚਾਰ ਤਿਸ਼ਨਾ ਅਗਨ ਸਭ ਬੁਝ ਗਈ ਜਨ ਨਾਨਕ ਹਰ ਉਰਤਾਰ ਅਸੀਂ ਖਤੇ ਬਹੁਤ ਕਮਾਮੰਦੇ ਅੰਤ ਨ ਪਰਵਾਰ ਹਰ ਕਿਰਪਾ ਕਰ ਕੇ ਬਖਸ਼ ਲੈ ਹਉ ਪਾਪੀ ਵੱਡ ਗੁਨਾਹਗਾਰ ਹਰ ਜਿਓ ਲੇਖੇ ਵਾਰਨ ਆਵਈ ਤੂੰ ਬਖਸ਼ ਮਿਲਾਵਨ ਹਾਰ ਗੁਰ ਤੁਠੈ ਹਰ ਪ੍ਰਭ ਮੇਲੇ ਆ ਸਬਕਿ ਲਿਵਿਕ ਕਟ ਵਿਕਾਰ ਜਿਨਾਂ ਹਰ ਹਰ ਨਾਮ ਧਿਆਇ ਜਨ ਨਾਨਕ ਤਿਨ ਜੈਕਾਰ ਵਿਛੜ ਵਿਛੜ ਜੋ ਮਿਲੇ ਸਤਿਗੁਰ ਕੇ ਪੈ ਪਾਏ ਜਨਮ ਮਰਨੇ ਚਲ ਪਏ ਗੁਰਮੁਖ ਨਾਮ ਧਿਆਇ ਗੁਰ ਸਾਧੂ ਸੰਗਤ ਮਿਲੇ ਹੀਰੇ ਰਤਨ ਲਭਨ ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ ਮਨਮੁਖ ਨਾਮ ਨਾ ਚੇਤੇਉ ਤਿਗ ਜੀਵਨ ਤਿਗ ਵਾਸ ਜਿਸ ਦਾ ਦਿੱਤਾ ਖਾਣਾ ਪੈਨਨਾ ਸੋ ਮਨ ਨ ਵਸਿਓ ਗੁਣਤਾਸ ਇਹ ਮਨ ਸ਼ਬਦ ਨ ਭੇਦੇਉ ਕਿਉ ਹੋਵੈ ਘਰ ਵਾਸ ਮਨਮੁਖਿਆ ਦੋ ਗਗਨੀ ਆਮਨ ਜਨ ਮਿਆਸ ਗੁਰਮੁਖ ਨਾਮ ਸੁਹਾਗ ਹੈ ਮਸਤਕ ਮਨੀ ਲਿਖਿਆਸ ਹਰ ਹਰ ਨਾਮ ਉਰ ਧਾਰਿਆ ਹਰ ਹਿਰਦੈ ਕਮਲ ਪ੍ਰਗਾਸ ਸਤਗੁਰ ਸੇਵਨ ਆਪਣਾ ਹਉ ਸਦ ਬਲਿਹਾਰੀ ਤਾਸ ਨਾਨਕ ਤਿੰਨ ਮੁਖ ਉਜਲੇ ਜਿਨ ਅੰਤਰ ਨਾਮ ਪ੍ਰਗਾਸ ਸ਼ਬਦ ਮਰੈ ਸੋਈ ਜਨ ਸਿਝੈ ਬਿਨ ਸ਼ਬਦੈ ਮੁਕਤ ਨ ਹੋਈ ਭੇਖ ਕਰੈ ਬਹੁ ਕਰਮ ਬਿਗੁੱਤੇ ਪਾਏ ਦੂਜੇ ਪਰਜ ਵਿਗੋਈ ਨਾਨਕ ਬਿਨ ਸਤਗੁਰ ਨਾਉ ਨਾ ਪਾਈਐ ਜੇ ਸੋ ਲੋਚੈ ਕੋਈ ਹਰ ਕਾ ਨਾਉ ਅਤ ਵਡ ਉੱਚਾ ਉੱਚੀ ਹੂੰ ਉੱਚਾ ਹੋਈ ਅੱਪੜ ਕੋਈ ਨਾ ਸਕਈ ਜੇ ਸੋ ਲੋਚੈ ਕੋਈ ਮੁਖ ਸੰਜਮ ਹੱਛਾ ਨਾ ਹੋਵਈ ਕਰ ਭੇਖ ਭਵੈ ਸਭ ਕੋਈ ਗੁਰ ਕੀ ਪੌੜੀ ਜਾਏ ਚੜ੍ਹੈ ਕਰਮ ਪ੍ਰਾਪਤ ਹੋਈ ਅੰਤਰ ਆਏ ਵਸੈ ਗੁਰ ਸ਼ਬਦ ਵਿਚਾਰੈ ਕੋਏ ਨਾਨਕ ਸ਼ਬਦ ਮਰੈ ਮਨ ਮਾਨੀਐ ਸਾਚੇ ਸਾਚੀ ਸੋਏ ਮਾਇਆ ਮੋਹ ਦੁਖ ਸਾਗਰ ਹੈ ਵਿਖ ਦੁ ਤਰ ਤਰਿਆ ਨਾ ਜਾਏ ਮੇਰਾ ਮੇਰਾ ਕਰਦੇ ਪਚਮੂਏ ਹਉ ਮੈਂ ਕਰਤ ਵਿਖਾਏ ਮਨ ਮੁਖਾ ਉਰਵਾਰ ਨਾ ਪਾਰ ਹੈ ਅਧ ਵਿੱਚ ਰਹੇ ਲਪਟਾਏ ਜੋ ਤੁਰ ਲਿਖਿਆ ਸੁਕ ਮਾਮਨਾ ਕਰਨਾ ਕਚੂ ਨ ਜਾਏ ਗੁਰਮਤੀ ਗਿਆਨ ਰਤਨ ਮਨ ਵਸੈ ਸਬ ਦੇਖਿਆ ਬ੍ਰਹਮ ਸੁਭਾਏ ਨਾਨਕ ਸਤ ਗੁਰ ਬੋਹਿਥੈ ਵਡ ਭਾਗੀ ਚੜ੍ਹੈ ਤੇ ਭੌਜਲ ਪਾਰ ਲੰਘਾਏ ਬਿਨ ਸਤਿਗੁਰ ਦਾਤਾ ਕੋ ਨਹੀਂ ਜੋ ਖਰ ਨਾਮ ਦੇ ਆਧਾਰ ਗੁਰ ਕਿਰਪਾ ਤੇ ਨਾਉ ਮਨ ਵਸੈ ਸਦਾ ਰਹੈ ਉਰਤਾਰ ਤਿਸ਼ਨਾ 부ਝੈ ਤਿਪਤ ਹੋਏ ਹਰ ਕੈਨਾ ਪਿਆਰ ਨਾਨਕ ਗੁਰਮੁਖ ਪਾਈਐ ਹਰ ਆਪਣੀ ਕਿਰਪਾ ਧਾਰ ਬਿਨ ਸ਼ਬਦੈ ਜਗਤ ਬਰਲਿਆ ਕਹਿਣਾ ਕਛੂ ਨਾ ਜਾਏ ਹਰ ਰਖੇ ਸੇ ਉਬਰੇ ਸ਼ਬਦ ਰਹੇ ਲਿਵਲਾਏ ਨਾਨਕ ਕਰਤਾ ਸਭ ਕਿਛ ਜਾਣਦਾ ਜਿਨ ਰਖੀ ਬਣਤ ਬਣਾਏ ਹਉਮ ਜਗ ਸਭ ਤੀਰਥਾ ਪੜ ਪੰਡਿਤ ਥੱਕੇ ਪੁਰਾਨ ਵਿਖ ਮਾਇਆ ਮੋਹਨਾ ਮਿਟਈ ਵਿਚ ਹਉਮੈ ਆਵਣ ਜਾਨ ਸਤਿਗੁਰ ਮਿਲੇ ਮਲ ਉਤਰੀ ਹਰ ਜਪਿਆ ਪੁਰਖ ਸੁਜਾਨ ਜਿਨਾਂ ਹਰ ਹਰ ਪ੍ਰਭ ਸੇਵਿਆ ਜਨ ਨਾਨਕ ਸਦ ਕੁਰਬਾਨ ਮਾਇਆ ਮੋਹ ਬਹੁ ਚਿਤਵ ਦੇ ਬਹੁ ਆਸਾ ਲੋਭ ਵਿਕਾਰ ਮਨ ਮੁਖ ਅਸਥਿਰ ਨਾ ਥੀਐ ਮਰ ਬਿਨਸ ਜਾਏ ਖਿਨਵਾਰ ਵਡ ਭਾਗ ਹੋਵੇ ਸਤਿਗੁਰ ਮਿਲੇ ਹਉ ਮੈਂ ਤਜੈ ਵਿਕਾਰ ਹਰ ਨਾਮ ਜਪ ਸੁਖ ਪਾਇਆ ਜਨ ਨਾਨਕ ਸ਼ਬਦ ਵਿਚਾਰ ਬਿਨ ਸਤਗੁਰ ਭਗਤ ਨ ਹੋਵਈ ਨਾਮ ਨ ਲੱਗੇ ਪਿਆਰ ਜਨ ਨਾਨਕ ਨਾਮ ਅਰਾਧਿਆ ਗੁਰ ਕਹਿ ਤ ਪਿਆਰ ਬਿਨ ਸਤਗੁਰ ਭਗਤ ਨ ਹੋਵਈ ਨਾਮ ਨਾ ਲੱਗੇ ਪਿਆਰ ਜਨ ਨਾਨਕ ਨਾਮ ਅਰਾਧਿਆ ਗੁਰ ਕੈ ਹੇ ਤ ਪਿਆਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ